ਪਖੰਡੀ ਬਾਬੇ ਦੀ ਠੱਗੀ ਦਾ ਸ਼ਿਕਾਰ ਹੋਈ ਇੱਕ ਔਰਤ। ਬਾਬੇ ਦੀਆਂ ਗੱਲਾਂ ਦੇ ਵਿੱਚ ਆ ਕੇ ਝੱਟ ਦੇਣੀ ਕੱਢ ਕੇ ਫੜਾ ਤੇ ਸੋਨੇ ਦੇ ਗਹਿਣੇ। ਕਹਿੰਦੇ ਨੇ ਕਿ ਅੰਧ ਵਿਸ਼ਵਾਸ ਦੀ ਕੋਈ ਸੀਮਾ ਨਹੀਂ ਹੁੰਦੀ। ਭਾਵੇਂ ਅੱਜ ਕੱਲ ਦੀ ਨੌਜਵਾਨ ਪੀੜ੍ਹੀ ਪੜ੍ਹੀ ਲਿਖੀ ਹੈ, ਪਰ ਪੜ੍ਹੇ ਲਿਖੇ ਹੋਣ ਦੇ ਬਾਵਜੂਦ ਵੀ ਕੁਝ ਲੋਕ ਪਖੰਡੀ ਬਾਬਿਆਂ ਦੇ ਝਾਂਸੇ ਦੇ ਵਿੱਚ ਆ ਹੀ ਜਾਂਦੇ ਨੇ। ਅੰਦਾਜ਼ੇ ਕਿ ਇੱਕ ਔਰਤ ਜੋ ਕਿ ਮਲਸੀਆਂ ਤੋਂ ਕਪੂਰਥਲਾ ਸ਼ਹਿਰ ਆਉਂਦੀ ਹੈ ਤਾਂ ਇੱਕ ਬਾਬੇ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ ਤਾਂ ਆਪਣਾ ਝੱਟ ਦੇਣੀ ਸਾਰਾ ਸੋਨਾ ਕੱਢ ਕੇ, ਸੋਨੇ ਦੇ ਜੋ ਵੀ ਗਹਿਣੇ ਪਹਿਨੇ ਹੋਏ ਸੀ ਔਰਤ ਨੇ ਉਹ ਸਾਰੇ ਕੱਢ ਕੇ ਬਾਬੇ ਨੂੰ ਫੜਾ ਦਿੰਦੀ ਹੈ ਤੇ ਬਾਅਦ ਦੇ ਵਿੱਚ ਬਾਬਾ ਜਿਹੜਾ ਕਿ ਉਹ ਸੋਨੇ ਦੇ ਗਹਿਣੇ ਲੈ ਕੇ ਫਰਾਰ ਹੋ ਜਾਂਦਾ ਤੇ ਔਰਤ ਨੂੰ ਪਿੱਛੋਂ ਪਛਤਾਵਾ ਹੁੰਦਾ ਕਿ ਮੇਰੇ ਤੋਂ ਵੱਡੀ ਗਲਤੀ ਹੋ ਗਈ ਤੇ ਨਾਲ ਹੀ ਪੁਲਿਸ ਨੂੰ ਵੀ ਸ਼ਿਕਾਇਤ ਦਰਜ ਕਰਵਾਈ ਜਾਂਦੀ ਹੈ। ਪਰ ਅਬ ਪਛਤਾਏ ਹੋਤ ਕਿਆ ਜਬ ਚਿੜੀਆਂ ਚੁੱਕ ਗਈ ਖੇਤ। ਦੱਸਦੀ ਕਿ ਇਹ ਮਹਿਲਾ ਜਿਵੇਂ ਹੀ ਬਾਬੇ ਦੀਆਂ ਗੱਲਾਂ ਦੇ ਵਿੱਚ ਆਉਂਦੀ ਹੈ, ਬਾਬੇ ਤੋਂ ਇਸ ਔਰਤ ਨੇ ਕੋਈ ਕੰਮ ਕਢਵਾਉਣਾ ਸੀ। ਤਾਂ ਦੱਸਦੀ ਕਿ ਇਹ ਔਰਤ ਕਪੂਰਥਲਾ ਸ਼ਹਿਰ ਦੇ ਵਿੱਚ ਪਿੰਡ ਮਲਸੀਆਂ ਤੋਂ ਕਿਸੇ ਰਿਸ਼ਤੇਦਾਰ ਦੀ ਜੋ ਕਿ ਕਿਰਿਆ 'ਤੇ ਆਈ ਸੀ, ਰਿਸ਼ਤੇਦਾਰ ਦੀ ਮੌਤ ਹੋ ਗਈ ਸੀ ਜਿਸਦੀ ਕਿ ਕਿਰਿਆ ਸੀ, ਤਾਂ ਉਸਦੀ ਕਿਰਿਆ 'ਤੇ ਆਈ ਸੀ ਤਾਂ ਇੱਕ ਬਾਬਾ ਇਸ ਨੂੰ ਰਾਹ ਦੇ ਵਿੱਚ ਟੱਕਰ ਜਾਂਦਾ ਹੈ। ਤਾਂ ਔਰਤ ਜਿਹੜੀ ਕਿ ਬਾਬੇ ਦੇ ਨਾਲ ਗੱਲਾਂ ਕਰਦੀ ਹੈ ਆਪਣਾ ਕੰਮ ਕਢਵਾਉਣ ਦੇ ਲਈ ਕਹਿੰਦੀ ਹੈ, ਤਾਂ ਬਾਬਾ ਕਹਿੰਦਾ ਕਿ ਮੈਂ ਤੇਰਾ ਕੰਮ ਤਾਂ ਹੀ ਕਰਾਂਗਾ ਜੇ ਤੂੰ ਮੈਨੂੰ ਆਪਣੇ ਸੋਨੇ ਦੇ ਗਹਿਣੇ ਕੱਢ ਕੇ ਦੇਵੇਂਗੀ। ਜਿਵੇਂ ਹੀ ਔਰਤ ਪੂਰੀ ਤਰ੍ਹਾਂ ਦੇ ਨਾਲ ਬਾਬੇ ਦੀਆਂ ਗੱਲਾਂ ਦੇ ਵਿੱਚ ਆ ਜਾਂਦੀ ਹੈ ਤਾਂ ਉਸ ਤੋਂ ਬਾਅਦ ਬਾਬਾ ਆਪਣੇ ਦੋ ਸਾਥੀਆਂ ਨੂੰ ਹੋਰ ਬੁਲਾਉਂਦਾ ਹੈ, ਜਿਸਦੇ ਵਿੱਚ ਕਿ ਇੱਕ ਔਰਤ ਸ਼ਾਮਿਲ ਹੁੰਦੀ ਹੈ ਜੋ ਕਿ ਦੋਨੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਉਂਦੇ ਨੇ। ਤਾਂ ਦੱਸਦੀ ਕਿ ਔਰਤ ਹੈ ਜਿਹੜੀ ਕਿ ਬਾਬੇ ਦੇ ਨਾਲ ਮਿਲੀ ਹੋਈ ਸੀ, ਉਹ ਪੀੜਤ ਔਰਤ ਦੇ ਕੰਨਾਂ ਤੋਂ ਸੋਨੇ ਦੀਆਂ ਵਾਲੀਆਂ ਗਲ ਦੇ ਵਿੱਚ ਪਹਿਨੀ, ਸੋਨੇ ਦੀ ਚੈਨ ਅਤੇ ਸੋਨੇ ਦੀ ਮੁੰਦਰੀ ਲਹਾ ਕੇ ਬਾਬੇ ਨੂੰ ਪੋਟਲੀ ਦੇ ਵਿੱਚ ਬੰਨ ਕੇ ਦੇ ਦਿੰਦੀ ਹੈ। ਤਾਂ ਉਸ ਤੋਂ ਬਾਅਦ ਜਿਵੇਂ ਹੀ ਔਰਤ ਕਹਿੰਦੀ ਹੈ ਕਿ ਬਾਬਾ ਜੀ ਮੇਰਾ ਕੰਮ ਹੋ ਤਾਂ ਜਾਵੇਗਾ, ਤੇ ਨਾਲ ਹੀ ਜਦੋਂ ਸੋਨੇ ਦੇ ਗਹਿਣੇ ਵਾਪਸ ਲੈਣ ਦੀ ਮੰਗ ਕਰਦੀ ਹੈ ਤਾਂ ਬਾਬਾ ਉੱਥੋਂ ਆਪਣੇ ਸਾਥੀਆਂ ਦੇ ਨਾਲ ਫਰਾਰ ਹੋ ਜਾਂਦਾ। ਤਾਂ ਪਿੱਛੋਂ ਇਹ ਔਰਤ ਹੱਥ ਮਲਦੀ ਰਹਿ ਜਾਂਦੀ ਹੈ, ਪਛਤਾਵਾ ਹੁੰਦਾ ਤੇ ਨਾਲ ਹੀ ਲੋਕਾਂ ਨੂੰ ਵੀ ਖਾਸ ਸੁਨੇਹਾ ਦਿੰਦੀ ਹੈ ਕਿ ਜਿਵੇਂ ਮੈਂ ਇਸ ਪਖੰਡੀ ਬਾਬੇ ਦੀ ਗੱਲ ਦੇ ਵਿੱਚ ਆ ਗਈ ਤਾਂ ਕਿਤੇ ਤੁਸੀਂ ਵੀ ਨਾ ਆ ਜਾਇਓ। ਤਾਂ ਦੱਸਦੇ ਕਿ 3 ਤੋਲੇ ਸੋਨੇ ਦੇ ਗਹਿਣੇ ਬਾਬਾ ਲੈ ਕੇ ਫਰਾਰ ਹੋ ਜਾਂਦਾ। ਪੁਲਿਸ ਨੂੰ ਵੀ ਸ਼ਿਕਾਇਤ ਜਿਹੜੀ ਇਸ ਪੀੜਤ ਔਰਤ ਦੇ ਵੱਲੋਂ ਦਰਜ ਕਰਵਾਈ ਗਈ ਹੈ। ਹਾਲਾਂਕਿ ਕੋਈ ਪਹਿਲਾ ਮਾਮਲਾ ਸਾਹਮਣੇ ਨਹੀਂ ਆਇਆ, ਇਸ ਤੋਂ ਪਹਿਲਾਂ ਵੀ ਬਹੁਤ ਵਾਰ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ ਤੇ ਜ਼ਿਆਦਾਤਰ ਔਰਤਾਂ ਹੀ ਪਖੰਡੀ ਬਾਬਿਆਂ ਦੇ ਜਾਲ ਦੇ ਵਿੱਚ ਫਸਦੀਆਂ ਨੇ, ਤਾਂ ਬਾਅਦ ਦੇ ਵਿੱਚ ਉਹਨਾਂ ਨੂੰ ਪਛਤਾਵਾ ਜ਼ਰੂਰ ਹੁੰਦਾ ਜਿਵੇਂ ਕਿ ਇਸ ਮਹਿਲਾ ਨੂੰ ਹੋਇਆ। ਤਾਂ ਸੀਸੀਟੀਵੀ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਸਾਰੀ ਘਟਨਾ ਕੈਦ ਹੋਈ ਹੈ। ਕੀ ਗੱਲ ਕੀ? ਬਸ ਮੈਨੂੰ ਇੱਦਾਂ ਹੀ ਪੁੱਛ ਲਿਆ, ਸੋਨਾ ਲਵਾ ਲਿਆ, ਮੇਰਾ ਚੈਨੀ ਲਵਾ ਲਈ, ਕਾਂਟੇ ਲਵਾ ਲਏ, ਦੋ ਮੁੰਦੀਆਂ ਲਵਾ ਲਈਆਂ, ਘੜੀ ਲਵਾ ਲਈ। ਕਿੱਥੇ, ਕਿਹੜੀ ਜਗ੍ਹਾ? ਆਪਣੇ ਇੱਥੇ ਹਨੂੰਮਾਨ ਦੇ ਮੰਦਿਰ ਲੱਗੇ। ਜਿਨ੍ਹਾਂ ਨੇ ਤੁਹਾਡਾ ਸਮਾਨ ਲਵਾਇਆ ਸੀ ਉਹਨਾਂ ਨੂੰ ਜਾਣਦੇ ਕੌਣ ਸੀ? ਨਾਲ ਮੈਂ ਨਹੀਂ ਜਾਣਦੀ, ਪਰ ਪਛਾਣਦੀ ਹਾਂ ਉਹਨਾਂ ਨੂੰ। ਸਮਾਨ ਤੁਹਾਡੇ ਕੋਲ ਕੀ ਲਵਾਇਆ ਉਹਨਾਂ ਨੇ? ਕਾਂਟੇ, ਚੈਨੀ, ਦੋ ਮੁੰਦੀਆਂ। ਕਿੰਨੇ ਕੁ ਦਾ ਸਮਾਨ ਹੋਣਾ? ਮੈਂ ਕਿਹਾ 2.5 ਤੋਲੇ। 2.5 ਲੱਖ ਦਾ? 2.5 ਤੋਲੇ ਦਾ ਸੀਗਾ। ਤੁਸੀਂ ਕਿੱਥੇ ਰਹਿਣ ਵਾਲੇ ਹੋ? ਮਲਸੀਆਂ। ਮਲਸੀਆਂ ਦੇ? ਇੱਥੇ ਕਪੂਰਥਲੇ ਕਿੱਥੇ ਤੁਹਾਡੇ ਰਿਸ਼ਤੇ ਦੇ? ਮੈਂ ਕਿਰਿਆ 'ਤੇ ਆਈ ਸੀ, ਭੂਆ ਦੀ 'ਤੇ। ਅੱਛਾ, ਇੱਥੇ ਕਿਰਿਆ ਆਏ ਜੀ। ਨਾਮ ਆਪਣੇ ਨਾਮ ਦੱਸ ਦਿਓ। ਠੀਕ ਹੈ। ਸੱਭਰ ਵਾਲੀਆਂ ਦੇ ਕਿਰਿਆ 'ਤੇ? ਸੱਭਰਵਾਲ? ਸੱਭਰ ਵਾਲੀਆਂ ਦੇ, ਅਸ਼ਨੀ ਕੁਮਾਰ ਸੱਭਰ ਵਾਲੀਆਂ ਦੇ। ਅੱਛਾ। ਉਹਨਾਂ ਦੀ ਮਿਸਰੀ ਦੀ ਕਿਰਿਆ ਸੀ, ਸਾਡੇ ਭੂਆ ਜੀ ਸੀ। ਅੱਛਾ ਅੱਛਾ, ਠੀਕ ਆ। ਹੁਣ ਤੁਸੀਂ ਆਪਣੀ ਇਸ ਸੰਬੰਧ ਪੁਲਿਸ ਕੰਪਲੇਂਟ ਵਗੈਰਾ ਕੀਤੀ ਆ? ਹਾਂਜੀ, ਦਰਖਾਸਤ ਲਿਖਾਈ ਜੀ। ਅੱਛਾ, ਅਤੇ ਹੁਣ ਤਾਂ ਕਾਨੂੰਨ ਤੁਹਾਡੀ ਕੀ ਮੰਗ ਆ ਪ੍ਰਸ਼ਾਸਨ? ਅਸੀਂ ਤਾਂ ਆਪਣਾ ਆਪਣੇ ਹੀ ਮੰਗਦੇ ਪਏ ਹਾਂ, ਸਾਡਾ ਸਾਨੂੰ ਇਨਸਾਫ ਮਿਲਣਾ ਚਾਹੀਦਾ। ਤੁਸੀਂ ਆਂਟੀ ਜੀ ਦਾ ਪਤਾ ਲੱਗਾ ਤੁਸੀਂ ਬਾਬੇ 'ਤੇ ਵਿਸ਼ਵਾਸ ਕੀਤਾ ਸੀਗਾ ਜਿਹੜਾ? ਭਰਾਵਾ, ਮੈਨੂੰ ਕੁੜੀ ਮੁੰਡੇ ਨੂੰ ਉਚਲ ਕੇ ਲੈ ਲਿਆ, ਮੈਂ ਤਾਂ ਵਿਸ਼ਵਾਸ ਕਿੱਥੇ ਕਰਦੀ ਇਹਨਾਂ 'ਤੇ, ਪਰ ਪਤਾ ਨਹੀਂ ਕਿੱਦਾਂ ਹੋ ਗਿਆ। ਕਿੰਨੇ ਜਾਣੇ ਸੀ ਜਿਹਨੇ ਤੁਹਾਡੇ ਕੋਲ ਸਮਾਨ ਲਾਇਆ? ਬਾਬੇ ਨੇ ਇੱਕੋ ਲਵਾਇਆ, ਦੋ ਜਣੇ ਨਾਲ ਸੀ, ਕੁੜੀ ਮੁੰਡਾ। ਕੁੜੀ ਮੁੰਡਾ ਨਾਲ ਸੀ।
ਚੜ੍ਹਦੀ ਕਲਾ ਟਾਈਮ ਟੀਵੀ ਲਈ ਕਪੂਰਥਲਾ ਤੋਂ ਪੱਤਰਕਾਰ ਗੌਰਵ ਦੀ ਖਾਸ ਰਿਪੋਰਟ।